ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ YouTube ਚੈਨਲ ਕੁਲਦੀਪ ਆਟੋ ਇਲੈਕਟ੍ਰਿਕ ਸੈਂਟਰ 'ਤੇ। ਅੱਜ ਦੀ ਖਾਸ ਵੀਡੀਓ ਲੈ ਕੇ ਆਏ ਜੀ। ਸਮਾਨ ਫਿੱਟ ਕਰਨਾ ਜੀ। ਪ੍ਰੋਜੈਕਟਰ ਆ, ਇੰਡੀਕੇਟਰ ਆ, ਫਲੈਸ਼ਰ ਆ, ਹੈਡਲਾਈਟ ਮੁੱਠਾ ਹੈਗਾ ਸਾਰਾ ਕੰਪਲੀਟ, ਰੂਟਸ ਦੇ ਹਾਰਨ ਆ ਅਤੇ ਵੀਲ ਲਾਈਟਾਂ ਵਾ। ਪੂਰੀ ਮੋਡੀਫਾਈ ਕਰਨਾ ਮੋਟਰਸਾਈਕਲ ਅੱਜ। ਅਤੇ ਬਾਕੀ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਅਤੇ ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਦੇਣ। ਅਤੇ ਸਾਡੇ ਕੁਛ ਹੀ ਸਬਸਕ੍ਰਾਈਬਰ ਰਹਿ ਗਏ ਆ 1K ਹੋਣ ਦੇ ਵਿੱਚ। ਅਤੇ ਵੱਧ ਤੋਂ ਵੱਧ ਵੀਡੀਓ ਦੇਖੋ, ਵੀਡੀਓ ਸਕਿੱਪ ਨਾ ਕਰੋ, ਐਂਡ ਤੱਕ ਦੇਖੋ ਸ਼ੁਰੂ ਤੋਂ ਲੈ ਕੇ। ਧੰਨਵਾਦ ਜੀ।